Many journalists, particularly in the West, have disconnected the events of June 1984 from the rise of the armed struggle that took place in Punjab in the latter part of the 1980s and the early 1990s. That they have done so is not without design to some extent, but what is most troubling is that some of these lines of thoughts have made their way into the Sikh diaspora, which is wholly unwarranted. देखो विक्टिम तो है क्योंकि वो असर्ट कर रहे हैं ਜਦੋਂ असर्ट करते हैं तो उन्होंने सप्रैस करने की कोशिश की जाती है दैट वे वो विक्टिम बट दे आर नॉट पैसिव विक्टिम भी उन्होंने सिर्फ जुल्म हो रहा है तो वो अगों रजिस्ट नहीं करते कई बार इस तरह की कम्यूनिटीज़ भी होंदियां ਜਾਂ इस तरह का फेज भी होंदा है ਜਾਂ ਈਵਨ ਸਿੱਖਾਂ ਨੇ ਵੀ ਇੱਕ ਪੀੜ ਦੇ ਵਿੱਚ ਇਸ ਤਰ੍ਹਾਂ ਕੀਤਾ ਜਦੋਂ ਗੁਰਦੁਆਰਾ ਸੁਧਾਰ ਮੂਵਮੈਂਟ ਚੱਲੀ ਕਿ ਉਹਨਾਂ ਉਹ ਵਿਕਟਮ ਹੋ ਰਹੇ ਨੇ ਪਰ ਉਹ ਰਜਿਸਟ ਨਹੀਂ ਕਰ ਰਹੇ ਰਿਟੈਲੀਏਟ ਨਹੀਂ ਕਰ ਰਹੇ ਉਹ ਇੱਕ ਫੇਜ ਵੀ ਆਇਆ ਸੀ ਪਰ ਜਿਹੜਾ ਆਹ ਫੇਜ ਆ ਸਾਡਾ ਇਸ ਫੇਜ ਦੇ ਵਿੱਚ ਇਹ ਹੋਇਆ ਕਿ ਅਸੀਂ ਵਿਕਟਮ ਵੀ ਹਾਂ ਪਰ ਨਾਲ ਅਸੀਂ ਐਕਟਿਵਲੀ ਰਜਿਸਟ ਵੀ ਕਰ ਰਹੇ ਹਾਂ ਅਸੀਂ ਸਿਰਫ ਉਹ ਕੰਪਲੇਨ ਨਹੀਂ ਕਰ ਰਹੇ ਕਿ ਸਿੰਪਥੀ ਇਨਵੋਕ ਕਰਨ ਵਾਸਤੇ ਉਹ ਗੱਲ ਕਰੀਏ ਅਸੀਂ ਨਾਲ ਉਹਦੇ ਵਿੱਚ ਉਹ ਰਜਿਸਟੈਂਸ ਨੂੰ ਵੀ ਉਹ ਕਰ ਰਹੇ ਹਾਂ ਪਰ ਹੁਣ ਇਹਦੇ ਵਿੱਚ ਜਿਹੜਾ ਹੈਗਾ ਇਹ ਥੋੜ੍ਹਾ ਜਿਹਾ ਮਸਲਾ ਵਿਚਾਰਨ ਵਾਲਾ ਹੈ ਕਿਉਂਕਿ ਸਿੱਖਾਂ ਦੇ ਵਿੱਚ ਵੀ ਇੱਕ ਟੈਂਡੈਂਸੀ ਆ ਗਈ ਕਿ ਜਿਹੜਾ ਰਜਿਸਟੈਂਸ ਹੈ ਉਹਨੂੰ ਉਹ ਹੋਰ ਤਰ੍ਹਾਂ ਦੇਖਣ ਲੱਗ ਗਏ ਕਿ ਸ਼ਾਇਦ ਰਜਿਸਟੈਂਸ ਦੀ ਵਜ੍ਹਾ ਕਰਕੇ ਵਿਕਟਿਮਾਈਜੇਸ਼ਨ ਹੋ ਰਹੀ ਹੈ ਸੋ ਜਿਵੇਂ ਇੱਕ ਵਲੰਟਰੀ ਵਿਕਟਿਮਾਈਜੇਸ਼ਨ ਵੀ ਜੇ ਤੁਸੀਂ ਚੁੱਪ ਕਰਕੇ ਬੈਠੇ ਹੋ ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ ਅਤੇ ਜੇ ਤੁਸੀਂ ਲਾ ਬਰੇਕ ਕਰੋਗੇ ਅਤੇ ਦੈਨ ਯੂ ਵਿਲ ਬੀ ਵਿਕਟਮ ਸੋ ਇਹ ਸਿੱਖਾਂ ਦੇ ਵਿੱਚ ਵੀ ਇੱਕ ਸੋਚ ਆ ਗਈ ਵਿਚ ਇਜ਼ ਵੈਰੀ ਡੇਂਜਰਸ ਕਿ ਵਲੰਟਰੀ ਤੁਸੀਂ ਆਪਦੇ ਐਕਸ਼ਨਸ ਕਰਕੇ ਵਿਕਟਮਾਈਜ਼ ਹੋ ਰਹੇ ਹੋ ਜਿਹੜੇ ਬੰਦੇ ਅੱਜ ਜੇਲ੍ਹਾਂ 'ਚ ਬੈਠੇ ਨੇ ਵੀ ਜੇ ਉਹ ਆਰਾਮ ਨਾਲ ਬੈਠੇ ਹੁੰਦੇ ਕੁਛ ਕਰਨ ਨਾ ਅਤੇ ਫਿਰ ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ ਮੇਰਾ ਖਿਆਲ ਹੈ ਕਿ ਇਹ ਕਾਫੀ ਖਤਰਨਾਕ ਹਾਲਤ ਹੈ ਅਤੇ ਇਹਦੇ ਬਾਰੇ ਅਵੇਅਰਨੈਸ ਲੈ ਕੇ ਜਾਣ ਦੀ ਲੋੜ ਹੈ ਉਸੇ ਵਿਚਾਰ ਦਾ ਆਪਾਂ ਹਿੱਸਾ ਕਹਿ ਸਕਦੇ ਹਾਂ ਜਿਹੜੇ ਕਹਿੰਦੇ ਵੀ ਸੰਤਾਂ ਦੇ ਕੋਲ ਹਥਿਆਰ ਕਿਉਂ ਸੀ ਬਿਲਕੁਲ ਉਸੇ ਦਾ ਹੀ ਕਿਉਂਕਿ ਜਦੋਂ ਤੁਸੀਂ ਇਸ ਤਰ੍ਹਾਂ ਕਰਨ ਲੱਗ ਜਾਂਦੇ ਹੋ ਕਿ ਤੁਸੀਂ ਆਪਦੇ ਐਕਸ਼ਨਾਂ ਕਰਕੇ ਇਨਵਾਈਟ ਕੀਤਾ ਰਿਪਰੈਸ਼ਨ ਅਤੇ ਇਹ ਜਿਹੜਾ ਮਾਮਲਾ ਮਤਲਬ ਇਹਨੂੰ ਥੋੜ੍ਹਾ ਸੋਚਣ ਦੀ ਲੋੜ ਹੈ ਇਹਦੇ ਬਾਰੇ ਅਵੇਅਰਨੈਸ ਲੈ ਕੇ ਜਾਣ ਦੀ ਲੋੜ ਹੈ ਕਿਉਂਕਿ ਜਿਹੜੀਆਂ ਤੁਸੀਂ ਤੁਹਾਡੇ ਸਾਹਮਣੇ ਚੋਇਸਿਸ ਜਿਹੜੀਆਂ ਉਹ ਜਿਸ ਸਰਕਮਸਟਾਂਸ ਦੇ ਵਿੱਚ ਤੁਸੀਂ ਉਹ ਚੋਇਸਿਸ ਕਰ ਰਹੇ ਹੋ ਉਹ ਸਰਕਮਸਟਾਂਸਿਸ ਤੁਹਾਡੀ ਕ੍ਰੀਏਸ਼ਨ ਨਹੀਂ ਯੂ ਆਰ ਨਾਟ ਫਰੀ ਟੂ ਚੂਜ਼ ਦੈਟ ਸਰਕਮਸਟਾਂਸ ਉਹ ਉਹਨਾਂ ਨੇ ਪੈਦਾ ਕੀਤੇ ਨੇ ਸੋ ਇਹਦੇ ਵਿੱਚੋਂ ਠੀਕ ਹੈ ਸਿੱਖਾਂ ਦਾ ਇੱਕ ਹਿੱਸਾ ਇਹ ਆਪਸ਼ਨ ਮਤਲਬ ਇਹ ਚੋਇਸ ਲੈ ਰਿਹਾ ਹੈ ਕਿ ਇਹਨੂੰ ਐਕਟਿਵਲੀ ਰਜਿਸਟ ਕਰੋ ਦੂਜਾ ਹਿੱਸਾ ਇਹ ਕਰ ਰਿਹਾ ਕਿ ਇਹਨੂੰ ਪੈਸਿਵਲੀ ਕਬੂਲ ਕਰ ਲਓ ਤੋ ਮੇਰਾ ਖਿਆਲ ਹੈ ਕਿ ਜਦੋਂ ਉਹਨੂੰ ਅਸੀਂ ਇਸ ਤਰ੍ਹਾਂ ਦੇਖ ਰਹੇ ਹਾਂ ਅੱਜ ਜ਼ਿਆਦਾ ਵੱਡੀ ਅੰਡਰਸਟੈਂਡਿੰਗ ਇਹ ਬਣੀ ਪਈ ਹੈ ਤਾਂ ਹੀ ਉਹ ਸਿੰਪਥੀ ਦੀ ਲਹਿਰ ਜਿਹੜੀ ਪੈਦਾ ਹੋਣੀ ਚਾਹੀਦੀ ਹੈ ਉਹ ਨਹੀਂ ਹੋ ਰਹੀ ਦੇਖੋ ਇੱਕ ਤਾਂ ਦੋਹਾਂ ਗੱਲਾਂ 'ਚ ਬੜਾ ਫਰਕ ਹੈ ਕਿ ਜਿਹੜਾ ਹਿੰਦੁਸਤਾਨ 'ਚ ਬੈਠਾ ਸਿੱਖ ਆ ਬਹੁਤ ਦਬਾਅ ਹੇਠ ਹੈ ਨਾ ਉਹ ਪੂਰਾ ਫਰੀ ਨਹੀਂ ਨਾ ਸੋਚਣ ਵਾਸਤੇ ਨਾ ਐਕਟ ਕਰਨ ਵਾਸਤੇ ਜਿਹੜਾ ਬਾਹਰ ਬੈਠਾ ਸਿੱਖ ਹੈ ਉਹ ਦੈਟ ਵੇ ਉਹਦੇ 'ਤੇ ਉਸ ਕਿਸਮ ਦਾ ਪ੍ਰੈਸ਼ਰ ਨਹੀਂ ਕੋਈ ਦਬਾਅ ਨਹੀਂ ਉਹਨੂੰ ਫਰੀਡਮ ਹੈ ਅਤੇ ਉਹ ਬਹੁਤ ਕੰਟਰੀਬਿਊਟ ਕਰ ਸਕਦਾ ਹੈ ਪਰ ਜਿੰਨਾ ਕੁ ਮੈਂ ਦੇਖਿਆ ਤੁਰ ਫਿਰ ਕੇ ਜੀ ਅਨਫਾਰਚੂਨੇਟਲੀ ਹੋ ਇਹ ਰਿਹਾ ਕਿ ਇਸ ਫਰੀਡਮ ਦੀ ਇੱਕ ਸੁਚੱਜੇ ਢੰਗ ਨਾਲ ਵਰਤੋਂ ਨਹੀਂ ਕੀਤੀ ਜਾ ਰਹੀ ਇਸ ਫਰੀਡਮ ਦੀ ਤੁਸੀਂ ਸਿਰਫ ਨਾਅਰੇ ਲਾਉਣ ਪਿੱਛੇ ਵੀ ਕਿਉਂਕਿ ਉੱਥੇ ਨਾਅਰਾ ਲਾ ਨਹੀਂ ਸਕਦੇ ਇੱਥੇ ਲਾ ਸਕਦੇ ਹਾਂ ਅਤੇ ਸਿਰਫ ਨਾਅਰੇ ਤੱਕ ਹੀ ਉਹਨੂੰ ਉਹਦਾ ਉਹ ਕਥਾਰਸਿਸ ਕਰ ਲੈਣਾ ਕਿ ਅਸੀਂ ਨਾਅਰੇ ਲਾ ਲਏ ਅਤੇ ਤੁਸੀਂ ਜਿਹੜਾ ਸੋਚ ਵਿਚਾਰ ਕਰਕੇ ਵੀ ਅਸੀਂ ਕਿਵੇਂ ਕੰਟਰੀਬਿਊਟ ਕਰ ਸਕਦੇ ਹਾਂ ਅਤੇ ਇਸ ਤਰ੍ਹਾਂ ਦਾ ਚੱਲ ਰਿਹਾ ਹੁਣ ਜਿਹੜੀ ਨਵੀਂ ਜਨਰੇਸ਼ਨ ਹੈ ਅਮਰੀਕਾ ਕੈਨੇਡਾ ਇੰਗਲੈਂਡ 'ਚ ਵੀ ਤੁਹਾਡੇ ਜਾਂ ਹੋਰ ਸਾਰੇ ਥਾਵਾਂ 'ਤੇ ਮਤਲਬ ਇਸ ਤਰ੍ਹਾਂ ਦੇ ਯਤਨ ਅਜੇ ਹੋ ਰਹੇ ਨੇ ਪਰ ਜਿਹੜੀ ਪੁਰਾਣੀ ਜਨਰੇਸ਼ਨ ਹੈ ਮੈਂ ਉਹਨਾਂ 'ਚ ਦਾ ਮਤਲਬ ਜਿਹੜਾ ਉਹਨਾਂ ਦਾ ਸਾਰਾ ਕੰਡਕਟ ਹੈ ਜਾਂ ਹੋਰ ਉਹ ਅਜੇ ਤੱਕ ਕੋਈ ਬਹੁਤੀ ਆਸ ਨਹੀਂ ਬਣਾਉਂਦਾ ਮਤਲਬ ਉਹ ਉਹਨੂੰ ਸਿਰਫ ਉਸ ਲੈਵਲ 'ਤੇ ਲੈ ਰਹੇ ਨੇ ਕਿ ਜਿਹੜੀ ਗੱਲ ਅਸੀਂ ਉੱਥੇ ਬੈਠ ਕੇ ਨਹੀਂ ਕਰ ਸਕਦੇ ਉਹ ਇੱਥੇ ਕਰ ਲਈਏ ਬਸ ਅਤੇ ਐਕਚੁਅਲੀ ਉਹ ਆਪਦੀਆਂ ਵੀ ਅਸੀਂ ਕਿਵੇਂ ਕੰਟਰੀਬਿਊਟ ਕਰ ਸਕਦੇ ਹਾਂ ਸਾਡੇ ਸਾਹਮਣੇ ਟਾਸਕ ਕੀ ਨੇ ਕਿਸ ਕਿਸਮ ਦੀ ਅਵੇਅਰਨੈਸ ਲੈ ਕੇ ਜਾਣੀ ਹੈ ਅਤੇ ਇਸ ਤਰ੍ਹਾਂ ਦੇ ਯਤਨ ਨਹੀਂ ਹੋ ਰਹੇ ਆਪਦੀਆਂ ਜਿਹੜੀਆਂ ਸਾਰੀਆਂ ਫੈਕਲਟੀਜ਼ ਉਹ ਕਿਵੇਂ ਔਰ ਅਸੀਂ ਯੂਟੀਲਾਈਜ਼ ਕਰੀਏ ਕਿਵੇਂ ਉਹਨੂੰ ਪ੍ਰੋਪਰਲੀ ਔਰਗੇਨਾਈਜ਼ ਕਰੀਏ ਹੈ ਨਾ ਕਿਹੜੇ ਖੇਤਰਾਂ 'ਚ ਕੰਮ ਹੋਣਾ ਚਾਹੀਦਾ ਇੱਕ ਜਿਹੜੀ ਵੈਲ ਪਲਾਨ ਤੁਹਾਡੇ ਸਾਹਮਣੇ ਹੋਵੇ ਪੂਰੀ ਸਟਰੈਟਜੀ ਹੋਵੇ ਉਹਦੇ ਮੁਤਾਬਕ ਤੁਸੀਂ ਕਰ ਰਹੇ ਹੋਵੋ ਅਤੇ ਬੜੀ ਕਾਇਟਿਕ ਜੀ ਸਿਚੁਏਸ਼ਨ ਹੈ ਜਿਹਨੂੰ ਜਿਵੇਂ ਜੇ ਠੀਕ ਲੱਗਦਾ ਹੈ ਕੁਛ ਕੁ ਦਿਨ ਹੈਗੇ ਉਹਨਾਂ 'ਤੇ ਮੁਜ਼ਾਹਰਾ ਕਰ ਲਿਆ ਹੈ ਨਾ ਇਹ ਬੜੀ ਸਟੀਰੀਓਟਾਈਪਡ ਐਕਟੀਵਿਟੀ ਇਹ ਕੁਛ ਚਿਰ ਵਾਸਤੇ ਤਾਂ ਇਹਦੀ ਵੈਲਿਊ ਹੁੰਦੀ ਹੈ ਵੀ ਚਲੋ ਤੁਸੀਂ ਕੁਛ ਗੱਲ ਨੂੰ ਜਿੰਦਾ ਰੱਖਦੇ ਉਹਦੀ ਮੈਮਰੀ ਪਰ ਜੇ ਉਹਦੇ ਵਿੱਚੋਂ ਕੋਈ ਗਾਹਾਂ ਫਰਦਰ ਐਡਵਾਂਸਮੈਂਟ ਨਹੀਂ ਹੁੰਦੀ ਅਤੇ ਇਹ ਫਿਰ ਕੁਛ ਚਿਰ ਬਾਅਦ ਇਹਦਾ ਜਿਹੜਾ ਸਾਰਾ ਚਾਰਮ ਆ ਉਹ ਵੀ ਜਾਂਦਾ ਰਹੂਗਾ ਬਾਹਰਲੇ ਸਿੱਖਾਂ ਨੂੰ ਜਿਹੜੀਆਂ ਅੰਤਰਰਾਸ਼ਟਰੀ ਸੰਸਥਾਵਾਂ ਨੇ ਹਾਂਜੀ
ਸਾਰੇ ਸੰਸਾਰ ਦੀ ਪੋਲਿਟਿਕਸ ਨੂੰ ਪ੍ਰਭਾਵਿਤ ਕਰਦੀਆਂ ਨੇ, ਹਾਂਜੀ ਉਹਨਾਂ ਦੇ ਵਿੱਚ ਜਿੱਥੇ ਜਿੱਥੇ ਰਹਿ ਰਹੇ ਨੇ ਆਪੋ ਆਪਣਾ ਪੂਰਾ ਯੋਗਦਾਨ ਪਾ ਕੇ ਹਾਂ ਉਹ ਉਹਨਾਂ ਵਾਸਤੇ ਇਹ ਬੜਾ ਇੱਕ ਠੀਕ ਉਹਨਾਂ ਕੋਲ ਅਪਰਚੁਨਿਟੀਜ਼ ਹੈ, ਪਰ ਉਹਦੇ ਵਾਸਤੇ ਉਹਨਾਂ ਨੂੰ ਨਾ ਆਪਦਾ ਕਾਫੀ ਕੁਝ ਬਦਲਣਾ ਪਊ ਕਿ ਇਹਨਾਂ ਦੇਸ਼ਾਂ 'ਚ ਬਹਿ ਕੇ ਇਹਨਾਂ ਸੰਸਥਾਵਾਂ 'ਚ ਕਿਵੇਂ ਕੰਮ ਕਰਨਾ ਹੈ, ਆਪਦੀ ਗੱਲ ਕਿਵੇਂ ਲੈ ਕੇ ਜਾਣੀ ਹੈ। ਆਮ ਤੌਰ 'ਤੇ ਸਾਡਾ ਅਜੇ ਤੱਕ ਜਿਹੜਾ ਰੁਝਾਨ ਉਹੀ ਹੈ ਕਿ ਜਿਵੇਂ ਅਸੀਂ ਉੱਥੇ ਬਹਿ ਕੇ ਰੌਲਾ ਪਾਉਣਾ ਜਾਂ ਇਕੱਠੇ ਹੋਣਾ ਹੈ ਨਾ ਵੱਧ ਅਤੇ ਮੁਜ਼ਾਹਰੇ ਕਰਨੇ ਜਾਂ ਚਲੋ ਇਹ ਕੁਛ ਥਾਵਾਂ 'ਤੇ ਕੁਛ ਗੱਲਾਂ 'ਚ ਲੋੜ ਹੈ, ਪਰ ਇਦੋਂ ਬਿਨਾਂ ਵੀ ਕੋਈ ਨਵੀਆਂ ਕਿਸ ਕਿਸਮ ਦੀਆਂ ਫਾਰਮਸ ਹੋ ਸਕਦੀਆਂ ਉਹ ਸੋਚਣ ਦਾ ਅਜੇ ਘੱਟ ਸਾਡੇ ਚੱਲ ਰਿਹਾ ਜੀ। The attack on Sikhs by the Indian state has many different dimensions to it, and as Ajmer Singh opined, it has gone beyond a practical level and moved into the realm of ideology, which, if not stemmed, has significant ramifications for the Sikh diaspora, not to mention, of course, those still residing in the Punjab. Much more analytical work needs to be done to this extent, and particularly in the diaspora, where people are freer and have more access to resources, and who are directly impacted by these ideological infiltrations.